ਵਿਰਕ ਮਾਡਲ ਮੇਕਰ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਇਸ ਰਿਮੋਟ ਤੋਂ ਰਿਲੇਟਡ। ਇਹ ਰਿਮੋਟ ਆਪਾਂ ਨੇ ਔਫਲਾਈਨ ਬਾਏ ਕੀਤਾ ਸੀ, ਬਟ ਜੇ ਕਿਸੇ ਵੀਰ ਨੇ ਔਨਲਾਈਨ ਬਾਏ ਕਰਨਾ ਹੋਵੇ ਤਾਂ ਇਹਦਾ ਲਿੰਕ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ। ਇਸ ਰਿਮੋਟ ਦਾ ਮਾਡਲ ਨੰਬਰ ਹੈ ਫਲਾਈਸਕਾਈ FSI6, ਜੋ ਕਿ ਆਪਾਂ ਨੂੰ 6 ਚੈਨਲ ਦੇ ਨਾਲ ਮਿਲਦਾ, ਬਟ ਆਪਾਂ ਇਸ ਨੂੰ 10 ਚੈਨਲ 'ਚ ਅਪਗ੍ਰੇਡ ਕਰ ਸਕਦੇ ਹਾਂ। ਸੋ ਆਪਾਂ ਇਹਨੂੰ 10 ਚੈਨਲਾਂ ਵਾਲਾ ਰਿਮੋਟ ਵੀ ਕਹਿ ਸਕਦੇ ਹਾਂ। ਇਸ ਰਿਮੋਟ ਦੇ ਨਾਲ ਆਪਾਂ ਨੂੰ ਇੱਕ 6 ਚੈਨਲ ਰਿਸੀਵਰ ਮਿਲਿਆ ਸੀ FSI6B। ਇਸ ਰਿਮੋਟ ਦਾ ਯੂਜ਼ ਕਰਦਾ ਮੈਂ ਆਪਣੇ ਇਸ 4x4 ਟਰੈਕਟਰ ਦੇ ਅੰਦਰ। ਇਸ ਟਰੈਕਟਰ ਦੇ ਅੰਦਰ ਤਕਰੀਬਨ ਆਪਾਂ ਨੇ ਸਾਰੇ ਫੀਚਰ ਪਾਏ ਨੇ, ਸੋ ਸਾਰੇ ਫੀਚਰ ਯੂਜ਼ ਕਰਨ ਦੇ ਲਈ ਆਪਾਂ ਨੂੰ ਐਕਸਟਰਾ ਚੈਨਲਾਂ ਦੀ ਲੋੜ ਸੀ। ਸੋ ਉੱਥੇ ਆਪਾਂ ਆਹ ਵਾਲਾ ਰਿਮੋਟ ਯੂਜ਼ ਕਰਦੇ ਹਾਂ। ਇਸ ਰਿਮੋਟ ਨੂੰ ਪਾਵਰ ਅਪ ਕਰਨ ਦੇ ਲਈ ਇਹਦੇ ਪਿੱਛੇ 4 AA ਸੈੱਲ ਪੈਂਦੇ ਨੇ, ਜਿੱਥੇ ਤੁਸੀਂ ਨੋਰਮਲ ਸੈੱਲ ਵੀ ਪਾ ਸਕਦੇ ਹੋ, ਬਟ ਆਪਾਂ ਰੀਚਾਰਜੇਬਲ ਸੈੱਲ ਪਾਏ ਨੇ ਕਿਉਂਕਿ ਰੀਚਾਰਜੇਬਲ ਸੈੱਲ ਦਾ ਬੈਟਰੀ ਬੈਕਅਪ ਨੋਰਮਲ ਸੈੱਲਾਂ ਦੇ ਬੈਟਰੀ ਬੈਕਅਪ ਨਾਲ ਥੋੜ੍ਹਾ ਜ਼ਿਆਦਾ ਹੁੰਦਾ ਹੈ। ਇਸ ਨੂੰ ਔਨ ਆਫ ਕਰਨ ਦੇ ਲਈ ਇੱਥੇ ਇੱਕ ਸਲਾਈਡ ਸਵਿੱਚ ਹੈ, ਅਤੇ ਇਹਦੀ ਡਿਸਪਲੇ ਦੇ ਫੰਕਸ਼ਨਾਂ ਨੂੰ ਓਪਰੇਟ ਕਰਨ ਦੇ ਲਈ ਇੱਥੇ 4 ਸਵਿੱਚ ਐਕਸਟਰਾ ਤੋਂ ਨੇ, ਓਕੇ, ਕੈਂਸਲ, ਅਪ ਐਂਡ ਡਾਊਨ। ਅਤੇ ਰਿਸੀਵਰ ਨੂੰ ਬਾਈਂਡਿੰਗ ਕਰਨ ਦੇ ਲਈ ਇੱਥੇ ਇੱਕ ਬਾਈਂਡ ਸਵਿੱਚ ਹੈ। ਆਪਾਂ ਇਸ ਬਾਈਂਡ ਸਵਿੱਚ ਦਾ ਯੂਜ਼ ਕਰਕੇ ਇਸ ਟਰਾਂਸਮੀਟਰ ਦੇ ਨਾਲ ਫਲਾਈਸਕਾਈ ਦੇ ਮਲਟੀ ਰਿਸੀਵਰ ਅਟੈਚ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਉਹਦੇ 'ਚ। ਬਾਕੀ ਹੁਣ ਗੱਲ ਕਰਦੇ ਹਾਂ ਇਹਦੇ ਚੈਨਲਾਂ ਦੀ। ਸੋ ਆਪਾਂ ਪਹਿਲਾਂ ਇਹਨੂੰ ਔਨ ਕਰਦੇ ਹਾਂ ਅਤੇ ਇਹਦੀ ਸਕਰੀਨ 'ਤੇ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਚੈਨਲ ਇਹਦਾ ਕਿੱਥੇ ਹੈ। ਔਨ ਕਰਨ ਤੋਂ ਬਾਅਦ ਆਪਾਂ ਓਕੇ ਨੂੰ ਲੌਂਗ ਪ੍ਰੈਸ ਕਰਦੇ ਹਾਂ। ਉਸ ਤੋਂ ਬਾਅਦ ਇਹਦੀ ਸੈਟਿੰਗ 'ਚ ਜਾ ਕੇ ਆਪਾਂ ਡਿਸਪਲੇ 'ਚ ਦੇਖਦੇ ਹਾਂ ਕਿ ਕਿਹੜਾ ਚੈਨਲ ਕਿੱਥੇ ਹੈ। ਸੋ ਫਸਟ ਚੈਨਲ ਆਪਣਾ ਤੁਸੀਂ ਦੇਖ ਸਕਦੇ ਹੋ ਰਾਈਟ ਸਾਈਡ 'ਤੇ ਹੈ, ਸੈਕਿੰਡ ਚੈਨਲ ਅਪ ਐਂਡ ਡਾਊਨ, ਥਰਡ ਚੈਨਲ ਆਪਣਾ ਥਰੋਟਲ ਦਾ, ਫਸਟ ਚੈਨਲ, ਸੈਕਿੰਡ ਚੈਨਲ ਅਤੇ ਜਿਹੜਾ ਫੋਰਥ ਚੈਨਲ ਹੈ ਉਹ ਆਟੋ ਸੈਂਟਰ ਦਾ ਹੈ ਜਿਵੇਂ ਤੁਸੀਂ ਵੇਖ ਸਕਦੇ ਹੋ। ਬਟ ਜਿਹੜਾ ਥਰੋਟਲ ਹੈ ਉਹ ਆਟੋ ਸੈਂਟਰ ਨਹੀਂ ਹੈ, ਆਪਾਂ ਜਿੱਥੇ ਉਹਨੂੰ ਛੱਡਦੇ ਹਾਂ ਉਹ ਉੱਥੇ ਰੁਕ ਜਾਂਦਾ। ਪੰਜਵਾਂ ਅਤੇ ਜਿਹੜਾ ਛੇਵਾਂ ਚੈਨਲ ਹੈ ਉਹ ਆਪਣਾ ਇਸ ਨੋਬ 'ਚ ਹੈ, ਪੰਜਵਾਂ ਚੈਨਲ ਤੁਸੀਂ ਦੇਖ ਸਕਦੇ ਹੋ ਇੱਥੇ ਪੰਜਵਾਂ ਚੈਨਲ ਹੈ, ਦੂਸਰੀ ਨੋਬ 'ਚ 6 ਹੈ, ਛੇਵਾਂ ਚੈਨਲ ਇੱਥੇ ਹੈ। ਸੋ ਫਿਲਹਾਲ ਇਹ ਆਪਣਾ ਟਰਾਂਸਮੀਟਰ ਉਹ 6 ਚੈਨਲ ਹੈ, ਆਪਾਂ ਨੇ ਇਹਨੂੰ ਅਪਗ੍ਰੇਡ ਨਹੀਂ ਕੀਤਾ। ਅਪਗ੍ਰੇਡਿੰਗ ਦੀ ਵੀਡੀਓ ਆਪਾਂ ਬਹੁਤ ਜਲਦ ਲੈ ਕੇ ਆਵਾਂਗੇ ਆਪਣੇ ਚੈਨਲ 'ਤੇ। ਵੈਸੇ 7ਵਾਂ ਚੈਨਲ ਇਹਦਾ ਇਸ ਸਵਿੱਚ 'ਤੇ ਹੈ, 8ਵਾਂ ਇਸ ਸਵਿੱਚ 'ਤੇ, 9ਵਾਂ ਇਹਦੇ 'ਤੇ ਜੋ ਕਿ 2-in-1 ਸਵਿੱਚ ਹੈ, ਅਤੇ 10ਵਾਂ ਚੈਨਲ ਆਪਣਾ ਇਸ ਸਵਿੱਚ 'ਤੇ। ਆਪਾਂ ਇਹਦੀ ਸੈਟਿੰਗ ਕਰਕੇ ਚੈਨਲ ਦੀ ਜਿਹੜੀ ਪੋਜੀਸ਼ਨ ਹੈ ਉਹ ਆਪਾਂ 5ਵਾਂ ਚੈਨਲ ਜਾਂ 6 ਚੈਨਲ ਆਪਣਾ ਇਸ ਸਵਿੱਚ 'ਤੇ ਵੀ ਲੈ ਕੇ ਆ ਸਕਦੇ ਹਾਂ। ਮੇਨਲੀ ਅੱਜ ਦੀ ਵੀਡੀਓ ਸੀਗੀ ਆਪਣੀ ਮੋਡ ਚੇਂਜ ਦੀ, ਕਿ ਆਪਾਂ ਇਹ ਮੋਡ ਚੇਂਜ ਕਰਨਾ ਇਸ ਟਰਾਂਸਮੀਟਰ ਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਵੀਡੀਓ ਥੋੜ੍ਹੀ ਲੰਬੀ ਜ਼ਰੂਰ ਹੋ ਸਕਦੀ ਹੈ, ਬਟ ਤੁਹਾਨੂੰ ਅੱਜ ਦੀ ਵੀਡੀਓ 'ਚ ਕੁਛ ਨਾ ਕੁਛ ਸਿੱਖਣ ਨੂੰ ਜ਼ਰੂਰ ਮਿਲੇਗਾ। ਜਦੋਂ ਆਪਾਂ ਇਹ ਰਿਮੋਟ ਨਵਾਂ ਬਾਏ ਕਰਦੇ ਹਾਂ ਅਤੇ ਆਪਾਂ ਨੂੰ ਇਹ ਰਿਮੋਟ ਮਿਲਦਾ ਮੋਡ 2 ਦੇ ਅੰਦਰ, ਕਿਉਂਕਿ ਤਕਰੀਬਨ ਲੋਕ ਇਹਦਾ ਯੂਜ਼ ਕਰਦੇ ਨੇ RC ਹੈਲੀਕਾਪਟਰ, ਡਰੋਨ ਜਾਂ ਫਿਰ ਕੁਆਡਕਾਪਟਰ ਨੂੰ ਕੰਟਰੋਲ ਕਰਨ ਦੇ ਲਈ, ਬਟ ਆਪਾਂ ਇਹਦਾ ਯੂਜ਼ ਕਰਨਾ ਆਪਣੇ RC ਮਾਡਲ ਨੂੰ ਕੰਟਰੋਲ ਕਰਨ ਦੇ ਲਈ। ਮੋਡ 2 ਦੇ ਅੰਦਰ ਆਪਣੇ ਚੈਨਲਾਂ ਦੀ ਪੋਜੀਸ਼ਨ ਤੁਸੀਂ ਦੇਖ ਸਕਦੇ ਹੋ, ਚੈਨਲ ਨੰਬਰ 3 ਅਤੇ 4 ਆਪਣਾ ਲੈਫਟ ਸਾਈਡ 'ਤੇ ਹੈ, ਚੈਨਲ ਨੰਬਰ 2 ਅਤੇ 1 ਆਪਣਾ ਰਾਈਟ ਸਾਈਡ 'ਤੇ ਹੈ। ਮੋਡ 1 ਦੇ ਅੰਦਰ ਕਰਨ ਤੋਂ ਬਾਅਦ ਚੈਨਲ ਨੰਬਰ 4 ਅਤੇ ਚੈਨਲ ਨੰਬਰ 1 ਦੀ ਪੋਜੀਸ਼ਨ ਸੇਮ ਰਹੇਗੀ, ਬਟ ਚੈਨਲ ਨੰਬਰ 3 ਅਤੇ ਚੈਨਲ ਨੰਬਰ 2 ਦੀ ਪੋਜੀਸ਼ਨ ਤੁਸੀਂ ਦੇਖ ਸਕਦੇ ਹੋ ਚੇਂਜ ਹੋ ਗਈ ਹੈ। ਇੱਥੋਂ ਪੋਜੀਸ਼ਨ ਚੇਂਜ ਕਰਨ ਦੇ ਨਾਲ ਆਪਣਾ ਜਿਹੜਾ ਕੰਮ ਹੈ ਉਹ ਨਹੀਂ ਬਣਨਾ, ਇਹਦੇ ਲਈ ਆਪਾਂ ਨੂੰ ਇਹ ਜਿਹੜਾ ਰਿਮੋਟ ਹੈ ਉਹ ਸਾਰਾ ਖੋਲ੍ਹਣਾ ਪੈਣਾ। ਰਿਮੋਟ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਆਪਾਂ ਇੱਕ ਰੀਜ਼ਨ ਦੇ ਦਈਏ ਕਿ ਆਪਾਂ ਇਹ ਜਿਹੜਾ ਮੋਡ 2 ਹੈ ਉਹ ਮੋਡ 1 ਦੇ ਅੰਦਰ ਕਿਉਂ ਕਰਨਾ ਹੈ। ਕਿਉਂਕਿ ਜਦੋਂ ਮੈਂ ਬਚਪਨ 'ਚ ਖੇਡਦਾ ਹੁੰਦਾ ਸੀ ਇਸ ਤਰ੍ਹਾਂ ਦੇ ਰਿਮੋਟ ਵਾਲੀ ਕਾਰ ਜਾਂ ਰਿਮੋਟ ਵਾਲੀ ਕੋਈ ਵੀ ਟੋਏ ਦਿਨ ਖੇਡਦਾ ਹੁੰਦਾ ਸੀ, ਅਤੇ ਮੈਨੂੰ ਆਦਤ ਪਈ ਹੈ ਲੈਫਟ ਹੈਂਡ 'ਤੇ ਆਪਣੇ RC ਮਾਡਲ ਨੂੰ ਫੋਰਵਰਡ ਅਤੇ ਬੈਕਵਰਡ ਕਰਨ ਦੀ, ਅਤੇ ਰਾਈਟ ਹੈਂਡ ਦੇ ਨਾਲ ਲੈਫਟ ਐਂਡ ਰਾਈਟ ਕਰਨ ਦੀ। ਸੋ ਮੈਂ ਸੋਚਦਾ ਸੀ ਕਿ ਇਸ ਟਰਾਂਸਮੀਟਰ ਨੂੰ ਆਪਾਂ ਇਸ ਰਿਮੋਟ ਵਾਂਗੂ ਥੋੜ੍ਹਾ ਜਿਹਾ ਈਜ਼ੀ ਕਰ ਲਈਏ। ਸੋ ਸੈਕਿੰਡ ਰੀਜ਼ਨ ਆਪਣਾ ਇਹ ਵੀ ਹੈ। ਹੁਣ ਆਪਾਂ ਕਰਦੇ ਹਾਂ ਇਸ ਰਿਮੋਟ ਨੂੰ ਓਪਨ ਅਤੇ ਖੋਲ੍ਹ ਕੇ ਦੇਖਦੇ ਹਾਂ ਕਿ ਇਹਦਾ ਜਿਹੜਾ ਸਿਸਟਮ ਹੈ ਉਹ ਕਿਵੇਂ ਚੇਂਜ ਹੋਏਗਾ। ਆਪਾਂ ਨੇ ਲੈਫਟ ਸਾਈਡ ਵਾਲਾ ਜਿਹੜਾ ਅਜਗਾੜ ਹੈ ਇਹ ਆਪਾਂ ਰਾਈਟ ਸਾਈਡ ਲੈ ਕੇ ਆਉਣਾ, ਅਤੇ ਰਾਈਟ ਸਾਈਡ ਵਾਲਾ ਆਪਾਂ ਨੇ ਲੈਫਟ ਸਾਈਡ ਲੈ ਕੇ ਜਾਣਾ। ਸੋ ਇਹ ਥੋੜ੍ਹਾ ਆਪਾਂ ਨੂੰ ਧਿਆਨ ਨਾਲ ਕਰਨਾ ਪੈਣਾ, ਥੋੜ੍ਹਾ ਕੰਪਲੀਕੇਟਿਡ ਹੈ, ਬਾਕੀ ਆਪਾਂ ਕਰਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਰਿਮੋਟ ਆਪਾਂ ਨੇ ਸਾਰਾ ਖੋਲ ਲਿਆ, ਜੋਇਸਟਿਕ ਦੇ ਸਕਰੂ ਵੀ ਆਪਾਂ ਨੇ ਖੋਲ੍ਹੇ ਨੇ ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ। ਇਸ ਤੋਂ ਅੱਗੇ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ ਦੇਖਿਓ ਕਿਉਂਕਿ ਇਸ ਤੋਂ ਅੱਗੇ ਦਾ ਸੀਨ ਥੋੜ੍ਹਾ ਕੰਪਲੀਕੇਟਡ ਹੋ ਸਕਦਾ ਹੈ। ਹੁਣ ਆਪਾਂ ਕੀ ਕਰਨਾ ਕਿ ਆਪਣੀ ਲੈਫਟ ਸਾਈਡ ਵਾਲੇ ਜੋਇਸਟਿਕ ਨੂੰ ਆਪਾਂ ਕਲੋਕਵਾਈਜ਼ ਘੁਮਾ ਕੇ ਰਾਈਟ ਸਾਈਡ ਵਾਲੀ ਜੋਇਸਟਿਕ ਦੀ ਜਗ੍ਹਾ 'ਤੇ ਐਡਜਸਟ ਕਰਨਾ, ਅਤੇ ਰਾਈਟ ਸਾਈਡ ਵਾਲੀ ਜੋਇਸਟਿਕ ਨੂੰ ਆਪਾਂ ਐਂਟੀ ਕਲੋਕਵਾਈਜ਼ ਘੁਮਾ ਕੇ ਲੈਫਟ ਸਾਈਡ ਵਾਲੀ ਜੋਇਸਟਿਕ ਦੀ ਜਗ੍ਹਾ ਐਡਜਸਟ ਕਰਨਾ। ਸੋ ਹੁਣ ਆਪਾਂ ਕਰਦੇ ਹਾਂ ਇਹਦੀ ਸੈਟਿੰਗ। ਜੋਇਸਟਿਕ ਦੀ ਪੋਜੀਸ਼ਨ ਚੇਂਜ ਕਰਨ ਤੋਂ ਬਾਅਦ ਹੁਣ ਆਪਾਂ ਜੋਇਸਟਿਕ ਦੇ ਸਕਰੂ ਲਾਉਂਦੇ ਹਾਂ, ਉਸ ਤੋਂ ਬਾਅਦ ਬੋਡੀ ਕਵਰ ਦੇ ਸਕਰੂ ਲਾਵਾਂਗੇ, ਅਤੇ ਰਿਮੋਟ ਨੂੰ ਚੰਗੀ ਤਰ੍ਹਾਂ ਬੰਦ ਕਰਨ ਤੋਂ ਬਾਅਦ ਆਪਾਂ ਇਸ ਦੀ ਡਿਸਪਲੇ 'ਚ ਜਾ ਕੇ ਮੋਡ 2 ਤੋਂ ਮੋਡ 1 ਦੀ ਸੈਟਿੰਗ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਆਪਾਂ ਕਰਦੇ ਹਾਂ ਇਸ ਨੂੰ ਦੁਬਾਰਾ ਤੋਂ ਬੰਦ। ਰਿਮੋਟ ਆਪਾਂ ਨੇ ਦੁਬਾਰਾ ਤੋਂ ਸਾਰਾ ਫਿੱਟ ਕਰ ਲਿਆ, ਤੁਸੀਂ ਵੇਖ ਹੀ ਸਕਦੇ ਹੋ, ਸੈੱਲ ਵੀ ਆਪਾਂ ਨੇ ਪਾ ਲਏ ਨੇ। ਸੋ ਹੁਣ ਆਪਾਂ ਕਰਦੇ ਹਾਂ ਇਸ ਨੂੰ ਔਨ। ਔਨ ਕਰਨ ਤੋਂ ਬਾਅਦ ਆਪਣਾ ਜਿਹੜਾ ਥਰੋਟਲ ਹੈ ਇਸ ਨੂੰ ਕਰਦੇ ਹਾਂ ਅਪ। ਉਸ ਤੋਂ ਬਾਅਦ ਇਹਦੀ ਸੈਟਿੰਗ 'ਚ ਜਾ ਕੇ ਆਪਾਂ ਹੁਣ ਕਰਦੇ ਹਾਂ ਮੋਡ ਚੇਂਜ। ਮੋਡ 2 ਹੈ, ਚੈਨਲ ਨੰਬਰ 3 ਅਤੇ ਚੈਨਲ ਨੰਬਰ 2 ਦੀ ਪੋਜੀਸ਼ਨ ਤੁਸੀਂ ਦੇਖ ਲਓ ਇੱਕ ਵਾਰ ਫਿਰ। ਮੋਡ 1 'ਚ ਕਰਨ ਤੋਂ ਬਾਅਦ ਤੁਸੀਂ ਪੋਜੀਸ਼ਨ ਦੇਖ ਸਕਦੇ ਹੋ, ਆਟੋਮੈਟਿਕ ਚੇਂਜ ਹੋ ਜਾਏਗੀ। ਚੈਨਲ ਨੰਬਰ 2 ਆਪਣਾ ਲੈਫਟ ਸਾਈਡ 'ਤੇ ਆ ਗਿਆ, ਚੈਨਲ ਨੰਬਰ 3 ਆਪਣਾ ਰਾਈਟ ਸਾਈਡ 'ਤੇ ਹੈ। ਹੁਣ ਕੈਂਸਲ ਬਟਨ ਨੂੰ ਲੌਂਗ ਪ੍ਰੈਸ ਕਰਦੇ ਹਾਂ ਇਸ ਨੂੰ ਸੇਵ ਕਰਨ ਦੇ ਲਈ। ਆਪਣਾ ਇਹ ਸੇਵ ਕਰ ਲਿਆ। ਸੋ ਹੁਣ ਆਪਾਂ ਇਹਦੀ ਕਰਦੇ ਹਾਂ ਟੈਸਟਿੰਗ। ਇੱਕ ਵਾਰ ਇਹਨੂੰ ਕਰਦੇ ਹਾਂ ਔਫ, ਦੁਬਾਰਾ ਤੋਂ ਔਨ ਕਰਦੇ ਹਾਂ। ਪਹਿਲਾਂ ਆਪਾਂ ਨੂੰ ਜਿਹੜਾ ਥਰੋਟਲ ਸੀਗਾ ਉਹ ਅਪ ਕਰਨਾ ਪਿਆ ਸੀ ਕਿਉਂਕਿ ਉਹ ਚੈਨਲ ਮੋਡ 2 'ਚ ਸੀਗਾ, ਬਟ ਹੁਣ ਆਪਾਂ ਇਹ ਜਿਹੜਾ ਥਰੋਟਲ ਆਪਾਂ ਨੂੰ ਡਾਊਨ ਕਰਨਾ ਪੈਣਾ ਮੋਡ 1 'ਚ ਐਕਟੀਵੇਟ ਕਰਨ ਦੇ ਲਈ। ਸੋ ਆਪਣਾ ਜਿਹੜਾ ਟਰਾਂਸਮੀਟਰ ਹੈ ਬਿਲਕੁਲ ਰੈਡੀ ਹੈ। ਸੋ ਹੁਣ ਆਪਾਂ ਨੇ ਇਹਦੇ ਨਾਲ ਹੀ ਇਸ ਗੇਅਰ ਬੋਕਸ ਦੇ ਨਾਲ ਵਾਇਰਿੰਗ ਕਰ ਲਈ ਆਪਣੇ ਰਿਸੀਵਰ ਦੀ। ESC ਆਪਾਂ ਨੇ ਅਟੈਚ ਕੀਤੀ ਹੈ ਚੈਨਲ ਨੰਬਰ 2 'ਤੇ, ਤੁਸੀਂ ਵੇਖ ਸਕਦੇ ਹੋ। ਇਸ ESC ਦੇ ਨਾਲ ਆਪਾਂ ਨੇ ਅਟੈਚ ਕੀਤਾ ਗੇਅਰ ਬੋਕਸ। ਆਪਣੀ 12 ਵੋਲਟ ਦੀ ਬੈਟਰੀ ਹੈ। ਗੇਅਰ ਬੋਕਸ ਦੀ ਅਨਬੋਕਸਿੰਗ ਤੁਹਾਨੂੰ ਆਪਣੇ ਚੈਨਲ 'ਤੇ ਮਿਲ ਜਾਏਗੀ। ਬਾਕੀ ਬੈਟਰੀ ਮੇਕਿੰਗ ਦੀ ਵੀਡੀਓ ਜੇ ਚਾਹੀਦੀ ਹੋਈ ਤਾਂ ਉਹ ਕਮੈਂਟ ਬੋਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹ ਵੀ ਆਪਾਂ ਅਪਲੋਡ ਕਰ ਦਿਆਂਗੇ। ਫਿਲਹਾਲ ਆਪਾਂ ਚੈੱਕ ਕਰਦੇ ਹਾਂ ਆਪਣਾ ਚੈਨਲ ਨੰਬਰ 2 ਜੋ ਆਪਾਂ ਚੇਂਜ ਕੀਤਾ, ਉਸ ਤੋਂ ਬਾਅਦ ਆਪਾਂ ਚੈੱਕ ਕਰਾਂਗੇ ਚੈਨਲ ਨੰਬਰ 1। ਇੱਕ ਵਾਰ ਇਹਨੂੰ ਕਰ ਦਈਏ ਆਪਾਂ ਔਨ ESC ਨੂੰ। ਔਨ ਕਰਨ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਰਿਸੀਵਰ ਵੀ ਆਪਣਾ ਔਨ ਹੈ, ESC ਵੀ ਬਲਿੰਕ ਕਰ ਰਹੀ ਹੈ। ਚੈਨਲ ਨੰਬਰ 2 ਆਪਣਾ ਬਿਲਕੁਲ ਸਹੀ ਹੈ, ਮੋਡ 1 ਦੇ ਅੰਦਰ ਬਿਲਕੁਲ ਸਹੀ ਵਰਕ ਕਰ ਰਿਹਾ। ਹੁਣ ਆਪਾਂ ਚੈਨਲ ਨੰਬਰ ਜਿਹੜਾ 1 ਹੈ ਉਹਦੀ ਪੋਜੀਸ਼ਨ ਚੇਂਜ ਕੀਤੀ ਹੈ ਉਹ ਚੈੱਕ ਕਰਦੇ ਹਾਂ। ਉਹਦੇ ਲਈ ਆਪਾਂ ਕੋਲ ਇੱਕ ਟਰੈਕਟਰ ਦੇ ਅੰਦਰ ਸਰਵੋ ਮੋਟਰ ਲੱਗੀ ਸਟੇਅਰਿੰਗ ਵਾਲੀ, ਇਹਨੂੰ ਆਪਾਂ ਚੈਨਲ ਨੰਬਰ 1 ਤੇ ਲਾਉਂਦੇ ਹਾਂ ਆਪਣੇ ਰਿਸੀਵਰ 'ਤੇ। ਚੈਨਲ ਨੰਬਰ 1 ਤੇ ਲਾਉਣ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਕਿ ਆਪਣੀ ਜਿਹੜੀ ਸਰਵੋ ਮੋਟਰ ਹੈ ਟਰੈਕਟਰ ਦੇ ਅੰਦਰ ਜੋ ਲੱਗੀ ਹੈ ਕਟਾਈ ਵਾਲੀ, ਉਹ ਵਰਕ ਕਰੇਗੀ ਜਾਂ ਨਹੀਂ। ਤੁਸੀਂ ਵੇਖ ਸਕਦੇ ਹੋ ਬਿਲਕੁਲ ਸਹੀ ਵਰਕ ਕਰ ਰਹੀ ਹੈ ਉਹ ਵੀ। ਸੋ ਇਹ ਤੇ ਸੀਗੀ ਆਪਣੀ ਅੱਜ ਦੀ ਵੀਡੀਓ। ਇਹਦੇ 'ਚ ਆਪਾਂ ਕੁਛ ਪਾਰਟ ਦੱਸਿਆ ਇਸ ਰਿਮੋਟ ਬਾਰੇ, ਬਾਕੀ ਜੇ ਇਹਦੀ ਡਿਟੇਲਿੰਗ 'ਚ ਗੱਲ ਕਰਾਂਗੇ ਤਾਂ ਉਹ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਏਗੀ। ਜੇ ਮੋਡ ਚੇਂਜ ਕਰਨ ਦੀ ਵੀਡੀਓ ਚੰਗੀ ਲੱਗੀ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ RC ਮੋਡਲ ਤੋਂ ਰਿਲੇਟਡ ਵੀਡੀਓ ਵੇਖਣ ਦੇ ਲਈ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲਿਓ, ਅਤੇ ਵੀਡੀਓ ਨੂੰ ਐਂਡ ਤੱਕ ਵੇਖਣ ਦੇ ਲਈ ਬਹੁਤ ਬਹੁਤ ਧੰਨਵਾਦ।